अस्सलाम वालेकुम। हसनैन का कमेंट है जी, डॉक्टर साहब ਜਿਹੜਾ ਜਾਨਵਰ ਦਾ ਮਿਹਦਾ ਡੈਕ ਕਰ ਜਾਏ ਉਹਦੇ ਨਾਲ ਕੀ ਕਰਨਾ ਚਾਹੀਦਾ। ਅਗਰ ਜਾਨਵਰ ਮਿਹਦਾ ਰੋਕ ਜਾਏ ਤਾਂ ਤੁਸੀਂ ਡਾਈਜੈਸਟੋਨ ਸਿਰਪ ਲੈ ਲੈਣਾ, ਸਟੋਰ ਤੋਂ ਮਿਲ ਜਾਏਗਾ, 500 ml ਦੇ ਵਿੱਚ ਮਿਲੇਗਾ। ਤੁਸੀਂ ਇਹ 2 ਦਿਨ ਪਿਲਾਣਾ, 500 ml ਨਾਲ। ਤੁਸੀਂ 3 ਦਿਨ ਹਰਾ ਮਸਾਲਾ ਦੇਣਾ, ਪਿਆਜ਼, ਅਦਰਕ, ਹਰੀ ਮਿਰਚ, ਸਫੇਦ ਨਮਕ ਅਤੇ ਬਲੈਕ ਨਮਕ। ਇਹ ਥੋੜੀ ਥੋੜੀ ਮਿਕਦਾਰ 'ਚ ਤੁਸੀਂ 3 ਦਿਨ ਦੇਣਾ ਹੈ ਤੇ ਜਾਨਵਰ ਇਨਸ਼ਾਅੱਲਾ ਬਿਲਕੁਲ ਕਲੀਅਰ ਹੋ ਜਾਏਗਾ। ਇਹਦੇ ਵਿੱਚ ਖਾਸ ਖਿਆਲ ਰੱਖਣਾ, ਤੁਸੀਂ ਕਦੀ ਵੀ ਜਾਨਵਰ ਨੂੰ ਮਿੱਠਾ ਸੋਡਾ ਓਵਰਡੋਜ਼ ਨਹੀਂ ਕਰਨਾ, ਨਹੀਂ ਤੇ ਜਾਨਵਰ ਦੀਆਂ ਆਂਤਾਂ ਨੇ ਜਿਹੜੀਆਂ ਉਹ ਗਲ ਜਾਂਦੀਆਂ।